ਹੁਸ਼ਿਆਰਪੁਰ ਵਿਖੇ ਪ੍ਰਿੰਸੀਪਲ ਓਮ ਪ੍ਰਕਾਸ਼ ਬੱਗਾ ਜੀ ਦੀ ਨਿੱਘੀ ਯਾਦ ਨੂੰ ਤਾਜ਼ਾ ਕਰਦੇ ਹੋਏ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ। ਇਸ ਸੈਮੀਨਾਰ ਵਿੱਚ ਸ਼੍ਰੀ ਰਾਮਾ ਕ੍ਰਿਸ਼ਨ ਮਿਸ਼ਨ ਆਸ਼ਰਮ ਨਾਗਪੁਰ ਤੋਂ ਭਿਕਸ਼ੂ ਸਵਾਮੀ ਗਿਆਨ ਗਮਿਆਨੰਦ ਮੁੱਖ ਵਕਤਾ ਵਜੋਂ ਹਾਜ਼ਰ ਹੋਏ। ਸੈਮੀਨਾਰ ਦੀ ਸ਼ੁਰੂਆਤ ਨਿਰੰਕਾਰੀ ਮਿਸ਼ਨ ਤੋਂ ਸੁਭਦਰਾ ਦੇਵੀ, ਬ੍ਰਹਮ ਕੁਮਾਰੀ ਊਸ਼ਾ, ਡਾਕਟਰ ਜਸਵੀਰਾ ਮਿਨਹਾਸ, ਦਵਿੰਦਰ ਕੌਰ ਔਲਖ ਵੱਲੋਂ ਕੀਤਾ ਗਿਆ। ਇਸ ਮੌਕੇ ਡੀਏਵੀ ਕਾਲਜ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਡਾਕਟਰ ਅਨੂਪ ਕੁਮਾਰ ਨੇ ਮਹਿਮਾਨਾਂ ਅਤੇ ਬੁੱਧ ਜੀਵੀਆਂ ਦਾ ਸਵਾਗਤ ਕੀਤਾ। ਇਸ ਸੈਮੀਨਾਰ ਦੌਰਾਨ BLM ਕੰਨਿਆ ਕਾਲਜ ਨਵਾਂ ਸ਼ਹਿਰ ਦੀ ਪ੍ਰਭਦੀਪ ਕੌਰ ਨੇ ਭਜਨ ਪੇਸ਼ ਕੀਤੇ। ਇਸ ਮੌਕੇ ਸਵਾਮੀ ਗਿਆਨ ਗਮਿਆਨੰਦ ਨੇ ਕਿਹਾ ਕਿ ਪੰਜਾਬ ਗੁਰੂਆਂ, ਪੀਰਾਂ ਅਤੇ ਪੈਗੰਬਰਾਂ ਦੀ ਧਰਤੀ ਹੈ। ਇਸ ਲਈ ਸਾਨੂੰ ਸਾਰਿਆਂ ਨੂੰ ਗੁਰੂਆਂ ਅਤੇ ਪੀਰਾਂ ਵੱਲੋਂ ਦੱਸੇ ਹੋਏ ਰਸਤੇ 'ਤੇ ਚੱਲ ਕੇ ਜੀਵਨ ਬਤੀਤ ਕਰਨਾ ਚਾਹੀਦਾ ਹੈ। ਅਸਤੋ ਮਾ ਸਦਗਮਯ ਤਮਸੋ ਮਾ ਜੋਤਿਰਗਮਯ ਮ੍ਰਿਤਯੋਰਮਾ ਅੰਮ੍ਰਿਤਮ ਗਮਯ ತೇಜೋಸಿ ತೇಜೋ ಮಯಿ ಧೇಹಿ ವೀ
वीर्यमसी वीर्यं मयि देहि ओजोऽसि ओजो मयि देहि मन्युरसि मन्युं मयि देहि ओजोऽसि ओजो मयि देहि सहोऽसि सहो मयि देहि। मुझे असत से सत की ओर ले चल, अंधकार से प्रकाश की ओर ले चल, मृत्यु से अमरत्व की ओर ले चल। हे प्रभु, तुम तेजस स्वरूप हो, मुझ में तेज भर दो। तुम वीरत्व स्वरूप हो। इस मौके स्वर्गवासी कामरेड बलदेव सिंह मान दी पुत्री फिल्मी अदाकार सोनिया मान भी हाजिर हुए। सेमिनार दौरान डॉक्टर अजय बग्गा ने प्रिंसिपल ओम प्रकाश बग्गा जी की जीवनी उपर चानना पाया अते कहा कि कई बार सानू छोटे जिहे काम नाल ही बहुत खुशी मिलती है अते उस खुशी दे पलां दा सानू आनंद माणना चाहीदा है। उन्हां समागम विच शामिल होए मुख मेहमाना अते आए हुए पतवंतियां दा धन्नवाद कीता। परंपराओं का अनुसरण करते हुए एवं आज के सेमिनार सीक्रेट्स ऑफ हैप्पीनेस की जो आत्मा है उसको ध्यान में रखते हुए अपनी बात संस्कृत के श्लोक से प्रारंभ करने जा रहा हूँ। सर्वे भवन्तु सुखिना, सर्वे संतु निरामया, सर्वे भद्राणी पश्यन्तु मा कश्चित् दुख भाग् भवेत्। इस संसार में सभी लोग सुखी रहें, निरोगी काया रहे, सभी के ऊपर ईश्वर का परमपिता परमात्मा अल्लाह ताला वाहेगुरु का आशीर्वाद बना रहे। ये सारे मैं एक किताब लिख सकता इन्ना कुछ उन्होंने बारे मैं बचपन तो उन्होंने जानता से बचपन तो मेरा उन्होंने नाल एक पिता समान संबंध से देखो कि मेरी बदकिस्मृति है। मैं समझदा कि जिदन उन्हों की शहादत हुई मैं अमृतसर से और कर्फ्यू लगन करके मैं पहुँच नहीं सके। इस गल का अफसोस मैं अज तक है जो कि मेरे दिलों जल्दी नहीं, पर मैं बड़ी खुशी है कि डॉक्टर बग्गा ने उन्हों की जी है जो लीगेसी है वो कायम रखी है। जिन्हें आदर्शों वास्ते आइडियाज वास्ते वो लड़ते रहे सारी उम्र, उन्होंने वास्ते हम डॉक्टर बग्गा भी लड़ रहे हैं। इस सेमिनार दौरान भाजपा के कौमी मीत प्रधान अविनाश राय खन्ना, कैबिनेट मंत्री सुंदर श्याम अरोड़ा, साबका केंद्रीय राज मंत्री विजय सांपला, साबका केंद्रीय राज मंत्री संतोख चौधरी, जिला प्रधान कांग्रेस डॉक्टर कुलदीप नंदा, डॉक्टर सरदूल सिंह, परमजीत सचदेवा, संजीव तलवाड़, रविंदर अग्रवाल, सीपीआई जनरल सकत्तर अजीत सिंह, नछत्तर पाल सिंह, कामरेड गुरमेल सिंह, सोम प्रकाश सत्याल, एडवोकेट राकेश मरवाहा, रजनीश टंडन आदि विशेष तौर पर पहुंचे। इस मौके स्टेज सकत्तर की भूमिका डॉक्टर सरदूल सिंह वालों बखूबी निभाई गई। इस मौके आईया हुई मुख शख्सियतों को सम्मानित भी किया गया। साड़ी टीम न गलबात करद डॉक्टर अजय बग्गा ने कहा कि
ਬੀਤੇ ਦਿਨੀ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਪੈਂਦੇ ਪਿੰਡ ਅੱਜੋਵਾਲ ਸਿਗਲੀ ਘਰ ਕਲੋਨੀ ਵਿਖੇ ਪੱਕੇ ਘਰ ਬਣਾ ਕੇ ਦੇਣ ਦਾ ਐਲਾਨ ਕੀਤਾ ਗਿਆ। ਇਸ ਸਾਰੇ ਕੰਮ ਦਾ ਜਾਇਜ਼ਾ ਸੇਵਾ ਸੰਸਥਾਵੀ ਵਰਿੰਦਰ ਸਿੰਘ ਪਰਿਹਾਰ ਨੇ ਅੱਗੇ ਹੋ ਕੇ ਆਰੰਭਿਆ। ਇਹ ਮਕਾਨ ਬਣਾਉਣ ਵਾਸਤੇ NRI ਸੰਸਥਾਵਾਂ ਅੱਗੇ ਆਈਆਂ। ਇਸ ਮੌਕੇ 8ਵੇਂ ਘਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਵਰਿੰਦਰ ਸਿੰਘ ਪਰਿਹਾਰ ਨੇ ਜਾਣਕਾਰੀ ਦਿੱਤੀ। ਪਿੰਡ ਅੱਜੋਵਾਲ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਸਿਗਲੀ ਬਸਤੀ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ 235 ਦੇ ਕਰੀਬ ਪਰਿਵਾਰ ਅਤ ਗਰੀਬੀ ਦੇ ਵਿੱਚ ਇਹਨਾਂ ਝੁੱਗੀਆਂ ਦੇ ਵਿੱਚ ਰਹਿ ਰਹੇ ਹਨ ਅਤੇ ਅਸੀਂ ਇਹਨਾਂ ਦੇ ਘਰ ਬਣਾਉਣ ਦਾ ਉਪਰਾਲਾ ਇੱਕ ਪ੍ਰੋਜੈਕਟ ਹੋਮ ਫੋਰ ਦੀ ਹੋਮਲੈਸ ਦੇ ਹੇਠ ਸ਼ੁਰੂ ਕੀਤਾ ਹੋਇਆ ਅਤੇ ਕੁਝ ਹਫ਼ਤੇ ਪਹਿਲਾਂ ਕੁਝ ਝੁੱਗੀਆਂ ਨੂੰ ਅੱਗ ਲੱਗ ਗਈ ਸੀ ਅਤੇ ਸੜ ਕੇ ਸਾਰਾ ਇਹਨਾਂ ਦਾ ਸਮਾਨ ਸਵਾਹ ਹੋ ਗਿਆ ਅਤੇ ਇਸ ਬੀਬੀ ਦੇ ਅੱਜ ਅਸੀਂ ਘਰ ਦੀ ਸ਼ੁਰੂਆਤ ਲੱਗੇ ਕਰਨ। ਸ਼ਕੀਨ ਕੌਰ ਇਹਨਾਂ ਦਾ ਨਾਂ ਆ, ਬੱਚੇ ਆ ਛੋਟੇ ਛੋਟੇ ਇਹਨਾਂ ਦੇ ਅਤੇ ਇਸ ਤੋਂ ਬਾਅਦ ਇਹ ਸਾਡਾ 8ਵਾਂ ਘਰ ਹੈ ਜੋ ਅਸੀਂ ਪਹਿਲਾਂ 7 ਘਰ ਕੰਪਲੀਟ ਕਰ ਚੁੱਕੇ ਹਾਂ ਅਤੇ ਕੁੱਲ 235 ਘਰ ਬਣਾਉਣ ਦਾ ਸਾਡਾ ਉਪਰਾਲਾ ਹੈ ਅਤੇ ਇਹ ਘਰ ਬਣਾਉਣ ਲਈ ਮੈਂ ਅਮਰੀਕਾ ਨਿਵਾਸੀ ਸਰਦਾਰ ਮਨਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਇਹ ਘਰ ਬਣਾਉਣ ਲਈ ਸਾਨੂੰ ਮਾਇਆ ਭੇਜੀ ਹੈ ਅਤੇ ਹੋਰ ਵੀ NRI ਭਰਾਵਾਂ ਦਾ ਅਤੇ ਇੱਥੇ ਜੋ ਸੱਜਣ ਹਨ ਜਿਹੜੇ ਕਿ ਸਾਨੂੰ ਸਹਿਯੋਗ ਦੇ ਰਹੇ ਹਨ। ਇੱਕ ਚੌਂਕੜੀ ਪੂਰੀ ਤਰ੍ਹਾਂ ਜਲ ਗਈ ਸੀ, ਉਹਨਾਂ ਨੇ ਵਿਆਹ ਦਾ ਪੂਰੀ ਤਰ੍ਹਾਂ ਜਲ ਗਈ ਸੀ, ਉਹਨਾਂ ਨੇ ਵਿਆਹ ਦਾ ਸਮਾਨ ਰਾਜਦੂਤ ਇਕੱਠਾ ਕੀਤਾ ਸੀ ਉਹ ਵੀ ਪੂਰੀ ਤਰ੍ਹਾਂ ਜਲ ਗਿਆ। ਉਹ ਤੋਂ ਇਲਾਵਾ ਵੀ 3 ਹੋਰ ਚੌਂਕੜੀਆਂ ਜਿਹੜੀਆਂ ਉਹ ਜਲ ਗਈਆਂ ਸੀ ਅੱਜੋਵਾਲ ਦੇ ਵਿੱਚ। ਅੱਜੋਵਾਲ 'ਚ ਸਿਗਲੀ ਘਰ ਮਹੱਲਾ ਜਿੱਥੇ ਹਰ ਗਰਮੀਆਂ 'ਚ 1-2 ਹਾਦਸੇ ਹੋ ਜਾਂਦੇ ਆ ਔਰ ਉਹਦੇ ਬਾਅਦ ਸਰਕਾਰ ਨੇ ਇਹਨਾਂ ਨੂੰ ਜਦੋਂ ਆਪਣੀ ਪਹਿਲੀ BJP ਗੌਰਮੈਂਟ ਸੀ ਇਹਨਾਂ ਨੂੰ ਪਲੋਟ ਵੰਡ ਕੇ ਸਾਰਿਆਂ ਨੂੰ ਦਿੱਤੇ ਉੱਤੇ ਪੱਕੇ ਮਕਾਨ ਦਾ ਹੁਣ ਬਣਾਉਣ ਦਾ ਸਿਲਸਿਲਾ ਸ਼ੁਰੂ ਹੋਇਆ। ਹੁਸ਼ਿਆਰਪੁਰ ਤੋਂ ਗਾਮਾ ਪੰਡੋਰੀ ਨਿਜਰਾ ਦੀ ਵਿਸ਼ੇਸ਼ ਰਿਪੋਰਟ।